बिस्मिल्लाहिर्रहमानिर्रहीम। दोस्तों इस्तरी च इक होंदा सेफ्टी वाल जिहा, इसदा कम्म जे प्रैशर बनदा न इस्तरी दी टैंकी च, इन्हू करंट देई दा ते पानी अग्गें निकल जांदी है भाप इस्तरी बिच, कपड़े इस्तरी करन आने च बिच होंदा। साडा जेह्ड़ा ना खराब होया पिया, ओपन हो गया, पानी जेह्ड़ा ना रुकदा ही नहीं। हुण अस चेक करदे आं क्यों नहीं रुकदा पिया, खोल के मुकम्मल रिपेयर करदे आं। जेह्ड़ा ठीक होंदा उन्नू हवा मारियै दूसरी साइड तो हवा नहीं निकलदी, हवा उस टाइम निकलदी जिउं कोयल आन होंदी है ना, बिच किल्ली जी इक निक्की लग्गी होंदी आ, किल्ली जेह्ड़ी पिच्छें हट जांदी है ना ते अग्गों इसदा रस्ता खु'ल्ल जांदा, अग्गें भाप च इस्तरी बिच चली जांदी है। हुण असीं खोलन लगे आं, खोल के चेक करदे आं इहदे च की चीज़ आ। खोलन थोड़ा मुश्किल ही है पर खु'ल्ल जांदा। दोस्तों खोलन का तरीकेकार आया तुहाडे सामने है, तुसीं देखदे पे होने हो। जे अगर तुहाडे राहें मसला इंदा पेश आ जाए तो तुसीं भी इंज खोल लेना। खराब तो अग्गें ही है ना, जे खोल के तुसीं इसदी मकैनिकी कर लेनी है, ठीक हो जाए तो वाह वाह, ना ठीक होए तो अग्गें ही खराब आ। इंशाअल्लाह ठीक हो जांदा। ਇਹਦੇ 'ਚ कोई खास चीज़ कोई नहीं, जिस तरह पंप च डब्बी ਜਿਹੀ ਹੁੰਦੀ ਨੇ, इस तरह ਇਹਦੇ 'ਚ ਇੱਕ ਵਾਲ ਮਾਰ ਡੱਬੀ ਜਿਹੀ ਹੁੰਦੀ ਹੈ, ਉਹ ਅੱਗੇ ਪਿੱਛੇ ਹੁੰਦੀ ਰਹਿੰਦੀ ਆ, ਜਿਸ ਤਰ੍ਹਾਂ ਪਾਣੀ ਵਾਲੀ ਟੂਟੀ ਹੁੰਦੀ ਹੈ। ਸਪਰਿੰਗ ਜੀ ਆ ਸਪਰਿੰਗ ਇੱਕ ਹੈ, ਸਪਰਿੰਗ ਅਸੀਂ ਵਿੱਚ ਬਾਹਰ ਕੱਢ ਦਿੱਤਾ। ਬਿਜਲੀ ਬਣਦੀ ਆ, ਮੈਗਨੇਟ ਬਣਦਾ ਤਾਂ ਪਿੱਛੇ ਜੀ ਜੇ ਉਹ ਮੈਗਨੇਟ ਬਣਦਾ ਨਾ, ਉਤਲੀ ਕੋਇਲ ਚ ਕਰੰਟ ਆਉਂਦਾ ਤੇ ਅੱਗਾ ਪਿੱਛੇ ਹੁੰਦਾ ਪਿਸਟਨ ਜਿਹਾ ਬਣਿਆ। ਕਚਰਾ ਬਣਿਆ ਜੇ ਆ ਕਚਰਾ ਜਿਹਾ ਵਿੱਚ, ਉਹ ਕਚਰਾ ਆਇਆ ਵਾ ਤੇ ਉਹ ਪੂਰਾ ਬੰਦ ਨਹੀਂ ਹੁੰਦਾ ਪਿਆ। ਹੁਣ ਸਫਾਈ ਕਰਨ, ਰੇਗ ਮਾਰਨਾ, ਸਫਾਈ ਕਰਨੀ ਇਸਦੀ। ਆ ਜਿਸ ਟਾਈਮ ਫਸਣਾ ਸ਼ੁਰੂ ਹੋ ਜਾਂਦਾ ਨਾ ਤੇ ਫਿਰ ਅੱਗੇ ਪਿੱਛੇ ਨਹੀਂ ਹੁੰਦਾ, ਫਿਰ ਜਿੱਥੇ ਅੱਗੇ ਜਾ ਕੇ ਰੁਕ ਜਾਏ ਤਾਂ ਅੱਗੇ ਹੀ ਫਸਿਆ ਰਹਿੰਦਾ, ਜੇ ਪਿੱਛੇ ਹੋਏ ਤਾਂ ਪਿੱਛੇ ਹੀ ਰਹਿੰਦਾ। ਇਸ ਨੂੰ ਵਿੱਚ ਆਜ਼ਾਦ ਹੋਣਾ ਚਾਹੀਦਾ। ਹੁਣ ਸਪਰੇਅ ਅਸੀਂ ਮਾਰਦੇ ਪਏ ਇਸ ਨੂੰ। ਦੋਸਤੋ ਆ ਵੇਖਣ ਛੋਟਾ ਜਿਹਾ ਤੇ ਇਸਦਾ ਕੰਮ ਬਹੁਤ ਵੱਡਾ ਆ। ਜੇ ਆਹ ਕੰਮ ਨਾ ਕਰੇ ਤਾਂ ਇਸਤਰੀ ਸਾਡੀ ਬੇਕਾਰ ਹੁੰਦੀ ਆ, ਬੇਕਾਰ ਹੋ ਜਾਂਦੀ ਇਸਤਰੀ ਸਾਡੀ। ਆਹ ਸਾਡਾ ਉਸਤਾਦ ਆਦੀ ਆ, ਆਹ ਸਾਈਕਲ ਦਾ ਕਾਰੀਗਰ ਆ। ਜੇ ਕਿਸੇ ਸਾਈਕਲ ਦੀ ਸਮਝ ਸਿੱਖਣੀ ਹੈ ਤਾਂ ਇਸ ਬੰਦੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ। ਅਸੀਂ ਆਪਣੇ ਟਾਪਿਕ ਤੇ ਆ ਜਾਂਦੇ ਹਾਂ। जिस तरह ਵਿੱਚੋਂ ਕੱਢਣਾ ਉਸ ਤਰ੍ਹਾਂ ਹੀ ਫਿਰ ਫਿਟਿੰਗ ਕਰ ਦੇਣੀ। ਹੁਣ ਸਾਡਾ ਜਿਹੜਾ ਠੀਕ ਹੋ ਗਿਆ, ਹੁਣ ਨਹੀਂ ਫਸਣ ਲੱਗਾ। ਪਹਿਲੇ ਹੁਣ ਵਿੱਚੋਂ ਖਾਲੀ ਦਵਾਨਾ ਆਉਂਦਾ ਪਿਆ ਨਾ, ਸਖਤ ਪੈਲਸ ਦਾ ਪਿਸਟਮ ਜਿਹੜਾ ਬਣਿਆ ਵਾ, ਆ ਟੂਟੀ ਯਾਰ ਵਾਲ ਜਿਹੜਾ ਅੱਗਾ ਪਿੱਛੇ ਵਿੱਚ ਹੁੰਦਾ ਪਾਣੀ ਨੂੰ ਰੋਕਦਾ, ਉਹ ਹੁਣ ਪਾ ਦਿੱਤਾ। ਉਸ ਤੋਂ ਬਾਅਦ ਆ ਸਪਰਿੰਗ ਰੱਖਣਾ, ਸਪਰਿੰਗ ਅਗਾਂ ਦੇਖ ਕੇ ਰੱਖਦਾ, ਸਪਰਿੰਗ ਜਿਹੜਾ ਉਹਨੂੰ ਅਗਾਂ ਤੋਂ ਪ੍ਰੈਸ ਕਰਕੇ ਰੱਖਦਾ, ਪਿੱਛੋਂ ਦੱਗ ਕੇ ਰੱਖਦਾ। ਫਿਰ ਆ ਪਿੱਛੇ ਨਟ ਲੱਗ ਜਾਣਾ ਇਸਦੇ। ਨਟ ਜਿਹੜਾ ਮੁਕੰਮਲ ਟਾਈਟ ਕਰਨਾ, ਢਿੱਲਾ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਪਹਿਲ ਟਾਈਟ ਆ ਇਸ ਤਰ੍ਹਾਂ ਹੀ ਹੁਣ ਅਸੀਂ ਦੁਬਾਰਾ ਕਰ ਦਿੰਦੇ ਹਾਂ। ਜੀ ਕਰੀਏ ਨਾ, ਆਹੋ ਲਾਕ ਵਾਲਾ ਕਿਤੇ ਹੋ ਲਾਕ ਉਂਝ ਹੀ ਆ ਦੂਜਾ। ਦੋਸਤੋ ਇਸ ਸਾਈਡ ਤੇ ਵੀ ਆ ਇੱਕ ਲਾਕ ਜਿਹਾ ਲੱਗਾ ਹੋਇਆ, ਤੁਹਾਨੂੰ ਖੋਲ ਕੇ ਚੈੱਕ ਕਰਵਾਉਂਦੇ ਹਾਂ। ਲਾਕ ਸਪਟਿਆ ਲਾਕ ਜਿਹੜਾ ਲੱਗੀ ਹੋਈ ਹੈ ਵਾਸ਼ਲ ਜੀ, ਆ ਸਪਰਿੰਗ ਨਿਕਲਿਆ। दूसरी साइड से दोस्तों आसमान ये निकलिया।
ਆ ਇੱਕ ਵਾਸ਼ਲ ਜੀ ਹੈ ਟਿੱਕੀ नुमा ਪਲਾਸਟਿਕ ਦੀ। ਦੋਸਤੋ ਆ ਜਿਹੜਾ ਹੁਣ ਅਸੀਂ ਖੋਲਿਆ ਨਾ, ਇਸ ਦਾ ਫੰਕਸ਼ਨ ਆ ਜਿਸ ਟਾਈਮ ਬਲਾਕਿੰਗ ਹੋ ਜਾਏ ਨਾ ਅੱਗੋਂ ਤਾਂ ਸੇਫਟੀ ਵਾਲ ਬਣੇ ਹੋਏ ਤੇ ਇੱਥੋਂ ਜਿਹੜਾ ਨਾ ਭਾਪ ਜਿਹੜੀ ਬੈਕ ਹੋ ਜਾਂਦੀ ਉੱਤੇ ਨਿਕਲ ਜਾਂਦੀ ਆ ਤਾਂ ਟੈਂਕੀ ਨਹੀਂ ਫਟਦੀ, ਉਹਦਾ ਨੁਕਸਾਨ ਨਹੀਂ ਹੁੰਦਾ। ਆ ਸੇਫਟੀ ਵਾਲ ਬਣੇ ਹੋਏ, ਜਿਵੇਂ ਅੱਗੋਂ ਪ੍ਰੈਸ਼ਰ ਬੰਦਾ ਆ ਪਿੱਛੇ ਹਟ ਜਾਂਦਾ ਤਾਂ ਪ੍ਰੈਸ਼ਰ ਜਿਹੜਾ ਉਹਦੇ ਵਿੱਚ ਜ਼ਾਇਆ ਹੋ ਜਾਂਦਾ। एहतियात करनी है जिस टाइम फिटिंग करनी है इसकी स्प्रिंग उड़ ना जाए, उत्ते हाथ रखना फिर लाक रख के ना दबा देना सी। जे दुआन लाक गुमन का खतरा होए तो फिर धागा बांध लिया उस उतले लाक ने, वैसे धागे की कोई ज़रूरत नहीं। स्प्रिंग है उत्ते की तरफ जोर लेंदा, अच्छी तरह बिठा देना। बिठाने वास्ते थोड़ी मेहनत चाहिए है। वही लाक वाला प्लास भी होंदा, अस प्लास ना यूज़ कर रहे सी, वैसे कैंची आई कैंची नाल ही दबा के तला दिता। आ देखो बैठ गई अपनी जगह ते। हुण इसदी कोयल जिहड़ी ओह लैनी है जिहड़ी मैगनेट बनदी है। रेग मार मार के सफाई कर ली है। दोस्तों पहले असी फूक मारते असा तो अगों प्रैशर निकल जाता है, हुण बंद हो गया, हुण ठीक हो गया। बस इतने दा काम होंदा। जे तुहाडे नाल भी आ मसला पेश आ जाए तो तुसीं आप ही जेह्ड़ी रिपेयर इसदी कर लैनी है। ते कोई खास चीज़ नहीं, जो कुछ है समान विच तुसीं देख ही लिया। अल्लाह सोने हवाले। उस्ताद अब्दुल्ला ठीक है, बाय बाय कर छड़िए, बाय बाय।